साडियां जिहड़ियां 13-14 साल तो जिहड़ियां कच्चे मुलाजमें दी मंगां उह लटक रहियां ने, जिवें असीं 2005 तों लै के हुण तिकर जिहड़ा काम कर रहे 15-16 साल, चाहे PRTC दी गल करिए जां पणबस दी गल कर लईए, और साडी 15 साल तों इही मंग आ कि कच्चे मुलाजमें नूं पक्का कीता जावे। माननयोग सुप्रीम कोर्ट दा 2016 दे विच फैसला आया कि बराबर काम बराबर तनखा जिहड़ा उह लागू कराया जावे। लोकां दी पंजाब दी जिहड़ी अमान हैगी आ उहनूं सहूलतां सफर सहूलत देण वास्ते PRTC दे पणबस दे विच घट्टो घट्ट जिहड़े 10,000 बसां उह नवीआं पाईआं जाण। पर जिहड़ी सरकार दे हालात आ, जिहड़े सरकार आपदे जिहड़े चोण मैनीफेस्टो दौरान वादे करे सी, उहनां ने वड्डियां वड्डियां गल्लां करियां सी मंत्रियां संतरियां ने, सरकार आपदे चाहे उह अकाली दल भाजपा गठजोड़ कह लईए जां कांग्रेस दी कह लईए, सरकार आपदे हर फ्रंट ते नाकाम साबित हुई आ, फेल साबित हुई आ। असीं जिहड़ा प्रोटेस्ट कर रहे हां स्टेट कमेटी दे सद्दे ते, असीं लगातार 14 साल तों इह हड़तालां मुजाहरे 49 दिन तक असीं हड़ताल कीती आ, पिछले दिन पुतले फूक प्रोग्राम किया, जिहड़ी कच्चे मुलाजमां नूं पक्का करन दे लई सरकार वल्लों सब कमेटी का गठन किया गया। असीं उन्हां मंत्रियां दे 12 दे विच वी हड़ताली घंटे दे धरने जिहड़े परिवारां समेत ला चुके आ, पर सरकार दी जिहड़ी कन्न दे जूं नहीं सरक रही। और असीं जिहड़े अज्ज सारे PRTC दे पणबस दे मुलाजम आ, 18 डिपू पणबस, 9 डिपू PRTC, असीं 27 डिपू अज्ज अपने प्रोटेस्ट कर रहे हैं, 3 दिनां दी जिहड़ी हड़ताल कर रहे हैं 28, 29, 30 तरीक दी। और जिहड़ा कल दा साडा प्रोग्राम है वह साडी स्टेट कमेटी वल्लों गुप्त रख्या गया, असीं शाम तक क्लीयर हो जाना कि कल नूं 28-27 डिपो जिहड़े साथी समूह वर्कर आ, जिहड़े जिन्हां दी गिणती 10,000 आ, और उहदे नाल किसान जथेबंदियां ने, और जिहड़ा सांझा मोर्चा जिहदे विच तकरीबन 29 जथेबंदियां काम करदियां, 1.5-2 लाख मुलाजमां दी गिणती आ। असीं कल नूं मोती महल पटियाला जां ट्रांसपोर्ट मंत्री दा हलका रजी आ सुल्ताना दे, और जां साडे जिहड़े चंडीगढ़ मुख दफ्तर आ जां CM हाउस आ, असीं उहदा घराओ करांगे, उह जिहड़ा प्रोग्राम शाम नूं 5 बजे तक असीं क्लीयर कर देंगे। जिस हड़ताल तों बाद वी अज्ज साडी जिहड़ी मीटिंग आ डिपार्टमेंट ने बुलाई हुई है, साडे जिहड़े आगू साहिबान आ ਪੰਜਾਬ ਪੱਧਰ ਦੇ ਉਹ ਚੰਡੀਗੜ੍ਹ ਗੱਲਬਾਤ ਕਰਨ ਲਈ ਪਹੁੰਚੇ ਹੋਏ ਆ। ਜੇ ਸਾਡੀ 3 ਦਿਨਾਂ ਹੜਤਾਲ ਦੇ ਵਿੱਚ ਜਾਂ ਅੱਜ ਦੀ ਮੀਟਿੰਗ ਦੇ ਵਿੱਚ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਜਾਂਦਾ, ਤਾਂ ਅਸੀਂ ਆਉਣ ਵਾਲੇ 15 ਜਾਂ 20 ਦਿਨਾਂ ਦੇ ਬਾਅਦ ਇਹੀ ਸਰਕਾਰ ਦੇ ਪੁਤਲੇ ਫੂਕ ਕੇ ਭੰਡੀ 'ਚ ਪ੍ਰਚਾਰ ਕਰਾਂਗੇ, ਔਰ ਜਿਹੜੀ ਹੜਤਾਲ ਆ ਇਹਨੂੰ ਅਸੀਂ ਆਉਣ ਵਿੱਚ ਸਮੇਂ ਦੀ ਹੜਤਾਲ ਕਰਾਂਗੇ। ਮਨਵੰਤ ਸਿੰਘ ਨਾਮ। ਹਾਂਜੀ, ਅੱਜ ਜਿਹੜਾ ਧਰਨਾ ਲਾਇਆ ਗਿਆ ਕਿੰਨਾ ਵੱਲੋਂ ਲਾਇਆ ਗਿਆ, ਕੀ ਕਹਿੰਦੇ? ਇਹ ਧਰਨਾ ਜੀ PRTC ਦੇ ਪਣਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਲਾਇਆ ਗਿਆ, ਜਿਹੜੇ ਕਿ ਪਿਛਲੇ ਲਗਭਗ 14-15 ਸਾਲ ਤੋਂ ਨਗੋਣੀਆਂ ਤਨਖਾਹਾਂ 'ਤੇ ਕੰਮ ਕਰ ਰਹੇ ਨੇ, 12-13 ਘੰਟੇ ਡਿਊਟੀ ਕਰ ਰਹੇ ਨੇ, ਸਿਰਫ 87 ਰੁਪਇਆ ਤਨਖਾਹ 'ਤੇ ਕੰਮ ਕਰ ਰਹੇ ਨੇ। ਉਹਨਾਂ ਮੁਲਾਜ਼ਮਾਂ ਨੇ ਪਿਛਲੇ 3-4 ਸਾਲ ਤੋਂ ਕਾਫੀ ਇੰਤਜ਼ਾਰ ਤੋਂ ਬਾਅਦ ਹੁਣ ਮਜ਼ਬੂਰ ਨਾਲ ਚੱਕਾ ਜਾਮ ਕਰਕੇ ਅੱਜ ਪ੍ਰੋਪਰ ਹੜਤਾਲ ਕੀਤੀ ਹੈ, ਕਿ ਸਰਕਾਰ ਨੂੰ ਜੋ ਮੈਨੇਜਮੈਂਟ ਅਤੇ PRTC ਮੈਨੇਜਮੈਂਟ ਅਤੇ ਪੰਜਾਬ ਸਰਕਾਰ ਨੇ ਨੀਂਦ ਸੁੱਤੀ ਪਈ ਹੈ ਉਹਨਾਂ ਨੂੰ ਜਗਾਇਆ ਜਾਵੇ, ਕਿ ਜੋ ਸਾਨੂੰ ਪਿਛਲੇ 24 ਦਸੰਬਰ 2016 ਨੂੰ ਕੰਟੈਕਟ 'ਤੇ ਲਿਆ ਗਿਆ ਸੀ, ਸਾਡਾ ਕੋਈ ਵੀ ਹੱਲ ਨਹੀਂ ਕੀਤਾ ਗਿਆ, ਸਾਨੂੰ ਮਹਿਕਮੇ ਦੇ ਨੰਬਰ ਨਹੀਂ ਦਿੱਤੇ ਗਏ, ਜਿਹੜੇ ਆਊਟਸੋਰਸ ਵਾਲੇ ਬੰਦੇ ਨੇ ਜਾਂ ਐਡਵਾਂਸ ਬੁਕਿੰਗ 'ਤੇ ਨੇ, ਉਹਨਾਂ ਨੂੰ ਵੀ ਲਗਭਗ 5-7 ਸਾਲ ਹੋ ਗਏ ਨੇ ਲਗਾਤਾਰ ਡਿਊਟੀ ਕਰਦਿਆਂ ਨੂੰ, ਉਹਨਾਂ ਨੂੰ ਵੀ ਕੋਈ ਮਹਿਕਮੇ ਦਾ ਨੰਬਰ ਨਹੀਂ ਦਿੱਤਾ ਗਿਆ, ਬਿਲਕੁਲ ਨਗੋਣੀਆਂ ਤਨਖਾਹਾਂ 'ਤੇ ਕੰਮ ਕਰ ਰਹੇ ਹਾਂ। ਉਹਦੇ ਆਧਾਰ 'ਤੇ ਅਸੀਂ ਅੱਜ ਹੜਤਾਲ ਕੀਤੀ ਹੈ, 3 ਦਿਨਾਂ ਦੀ ਹੜਤਾਲ ਹੈ, ਅਤੇ ਅਸੀਂ ਆਪਦੀਆਂ ਮੰਗਾਂ ਬੁਲਾ ਕੇ ਇਹ ਹੜਤਾਲ ਕਰਨੀ। ਜਿਹੜਾ ਧਰਨਾ ਲਗਾਤਾਰ ਦਿਨ ਰਾਤ ਦਾ? ਹਾਂ, ਲਗਾਤਾਰ 3 ਦਿਨ ਦਾ, 28, 29, 30 ਜੂਨ। ਇਹਦਾ ਕਿੰਨਾ ਕੁ ਜਿਹੜੀ ਇਨਕਮ 'ਤੇ ਫਰਕ ਪਏ? ਇਨਕਮ ਦੇਖੋ ਜੀ, 1.25 ਕਰੋੜ ਰੋਜ਼ ਦੀ ਆਮਦਨ ਹੈ PRTC ਦੀ, ਅਤੇ 3 ਦਿਨ ਜੇ ਬੰਦ ਰਹੇਗੀ ਤਾਂ ਆਪੇ 4-4.5 ਕਰੋੜ ਰੁਪਏ ਦਾ ਨੁਕਸਾਨ ਹੋਏਗਾ। ਇਕੱਲਾ ਬਠਿੰਡੇ ਹੀ ਹੈ ਜਾਂ ਇਕੱਲਾ PRTC ਦਾ? ਇਹ ਦੱਸ ਰਹੇ ਹਾਂ, ਪੰਜਾਬ PRTC ਦੇ 9 ਡਿਪੂ ਅਤੇ 27 ਡਿਪੂ ਪੰਜਾਬ ਰੋਡਵੇਜ਼ ਦੇ, 18 ਡਿਪੂ ਸਾਰੇ, 27 ਦੇ 27 ਡਿਪੂ ਬੰਦ। ਬਾਰੇ ਦੱਸਿਆ ਗਿਆ ਕਿ ਇਹਦਾ ਜੋ ਵੀ ਮੰਗਾਂ ਮੰਗੀਆਂ ਨੇ ਲਗਾਤਾਰ ਸਰਕਾਰ ਦੁਆਰਾ ਅਣਗੌਲਿਆ ਕੀਤਾ ਜਾ ਰਿਹਾ, ਪਿਛਲੇ 51 ਦਿਨਾਂ ਤੋਂ ਅਸੀਂ ਇਹ ਨੋਟਿਸ ਦਿੱਤਾ ਹੋਇਆ ਕਿ ਸਾਡਾ ਛੇਤੀ ਕੋਈ ਹੱਲ ਕੀਤਾ ਜਾਵੇ, ਨਹੀਂ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ, ਸਰਕਾਰ ਦੁਆਰਾ ਤੁਹਾਡੀ ਕੋਈ ਮੰਗ ਨਹੀਂ ਗਈ, ਇਸ ਲਈ ਕਰਕੇ 27 ਡਿਪੂ ਜਿਹੜੇ ਸਾਡੇ PRTC ਦੇ ਪੰਜਾਬ ਦੇ ਬੰਦ ਕੀਤੇ ਗਏ ਨੇ, ਅਤੇ ਅਸੀਂ ਸਰਕਾਰ ਨੂੰ ਅੱਗੇ ਚੇਤਾਵਨੀ ਦਿੰਦੇ ਹਾਂ ਕਿ ਜੇ ਸਾਡੀਆਂ ਮੰਗਾਂ ਛੇਤੀ ਨਹੀਂ ਵਿਚਾਰੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ, ਅਤੇ ਹੋਰ ਸਿਗਰਾਂ 'ਤੇ ਲੈ ਕੇ ਕੀਤਾ ਜਾਵੇਗਾ। ਪਬਲਿਕ ਨੂੰ ਪਰੇਸ਼ਾਨੀ ਹੋ ਰਹੀ ਹੈ, ਸਾਨੂੰ ਵੀ ਖੇਦ ਆ, ਜਿਹਨਾਂ ਨੂੰ ਲੋਕਾਂ ਵੀ ਆਪਣੀ ਇਨਕਮ ਆ ਜਿਹੜੀ ਆਪਣੀ ਪਬਲਿਕ ਪ੍ਰੋਪਰਟੀ ਆ
ਸਾਡਾ ਨੁਕਸਾਨ ਹੋ ਰਿਹਾ ਪਰ ਅਸੀਂ ਇਹ ਦਿਲੋਂ ਨਹੀਂ ਚਾਹੁੰਦੇ ਜੋ ਵੀ ਹੋ ਰਿਹਾ ਹੈਗਾ ਸਾਡੀਆਂ ਮਜਬੂਰੀਆਂ ਬਣ ਚੁੱਕੀਆਂ ਨੇ ਸੰਘਰਸ਼ ਕਰਨਾ ਸਰਕਾਰ ਵੱਲੋਂ ਲਗਾਤਾਰ ਸਾਡੀਆਂ ਗੱਲਾਂ ਨਹੀਂ ਸੁਣੀਆਂ ਜਾ ਰਹੀਆਂ ਅਸੀਂ 9,000 8,000 ਦੇ ਨਿਕਲੀਆਂ ਤਨਖਾਹਾਂ ਦੇ ਜੋ ਲਗਾਤਾਰ ਕੰਮ ਕਰ ਰਹੇ ਹਾਂ ਸਾਡਾ ਗੁਜ਼ਾਰਾ ਬਹੁਤ ਔਖਾ ਹੋ ਗਿਆ ਜਾਣ ਅਤੇ ਸਰਕਾਰ ਨੂੰ ਬੇਨਤੀ ਹੈ ਕਿ ਸਾਡੀਆਂ ਮੰਗਾਂ ਜਲਦੀ ਸੁਣੀਆਂ ਜਾਣ ਵਿਚਾਰ ਕੀਤੀਆਂ ਜਾਣ ਤਾਂ ਕਰਕੇ ਇਹਨਾਂ ਅਸੀਂ ਸੰਘਰਸ਼ੀ ਹਾਂ ਆਪਦਾ ਸੰਘਰਸ਼ ਜਲਦੀ ਖਤਮ ਕਰ ਸਕੀਏ ਜੇ ਸਾਡੀਆਂ ਮੰਗਾਂ ਸੁਣੀਆਂ ਜਾਂਦੀਆਂ ਤਾਂ ਇਹੀ ਕਹਿਣਾ ਚਾਹੁੰਦਾ ਕਿੰਨੇ ਰੂਟ ਪ੍ਰਭਾਵਿਤ ਰਹਿਣਗੇ ਇਸ ਰੂਟ ਦੇ ਲਗਭਗ ਸਾਰੇ ਰੂਟ ਦੀ ਪ੍ਰਭਾਵ ਸਾਰਾ ਔਲ ਪੰਜਾਬ ਆ ਜੋ ਕੁਛ ਪੱਕੇ ਮੁਲਾਜ਼ਮ ਆ ਇੱਕ ਦੋ ਰੂਟ ਚੱਲ ਰਹੇ ਨੇ ਬਾਕੀ ਸਾਰੇ ਰੂਟ ਬੰਦ ਹੈ 100% ਸਾਡੀ ਹੜਤਾਲ ਮੁਕੰਮਲ ਹੋਈ ਹੈ ਅਤੇ ਇਹ ਜੋ ਵੀ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ ਇਹ ਸਰਕਾਰ 'ਤੇ ਡਿਪੈਂਡ ਹੈ ਜਿੰਨਾ ਚਿਰ ਕਰਨਾ ਚਾਹੀਦਾ।